ਬਲੇਡ ਗਾਜਰਾਂ ਪੱਟਣੇ ਵਾਲਾ ਕਿਵੇਂ ਚੱਲੂਗਾ ਸਾਰਾ ਇਹ ਕਿਹੜੇ ਦਿੱਤੇ ਹੋਏ ਕਾਫੀ ਡੂੰਘਾ ਇਹ ਬਲੇਡ ਚਲਿਆ ਜਾਂਦਾ ਤੇ ਗਾਜਰਾਂ ਦੇ ਥੱਲੋਂ ਦੀ ਲੱਗ ਜਾਂਦਾ ਜਿਵੇਂ ਕਿ ਇਸ ਨਾਲ ਮੂੰਗਫਲੀ ਵੀ ਪੱਟੀ ਜਾਂਦੀ ਆ ਮੂੰਗਫਲੀ ਤੇ ਉਸ ਤੋਂ ਬਾਅਦ ਇਹ ਗਾਜਰਾਂ ਨੂੰ ਐਵੇਂ ਹੱਥ ਨਾਲ ਕੱਢ ਬਾਹਰ ਰੱਖੀਆਂ ਜਾਂਦੀਆਂ ਨੇ। ਠੀਕ ਆ ਫਿਰ ਉਸ ਤੋਂ ਬਾਅਦ ਇਸ ਨੂੰ ਚਾਕੂ ਦੇ ਨਾਲ ਜਨਾਨੀਆਂ ਦੀ ਲੇਬਰ ਆ ਜਿਹੜੀ ਉਹ ਵੱਢੀ ਜਾਂਦੀ ਆ ਤੇ ਵੱਢ ਕੇ ਥੈਲਿਆਂ 'ਚ ਪਾਉਣ ਤੋਂ ਬਾਅਦ ਧੋਣੇ ਵਾਲੀ ਮਸ਼ੀਨ ਦੇ ਵਿੱਚ ਧੋ ਕੇ ਮੰਡੀ ਪਹੁੰਚਦੀ ਆ ਇਹ ਗਾਜਰ। ਕਿਵੇਂ ਧੋਤੀ ਜਾਂਦੀ ਆ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ ਸਾਰਾ। ਇਸ ਤਰ੍ਹਾਂ ਦੇ ਨਾਲ ਪੋਲੀ ਹੋ ਜਾਂਦੀ ਹੈ ਇਹ ਗਾਜਰ ਤੇ ਕੱਢਣੀ ਬਹੁਤ ਜ਼ਿਆਦਾ ਆਸਾਨ ਆ ਜਿਹੜੀ ਫਿਰ ਉਹ ਹੋ ਜਾਂਦੀ ਹੈ। ਨਹੀਂ ਤਾਂ ਜਿਵੇਂ ਜੇ ਬਿਨਾਂ ਪੋਲੀ ਕਰੇ ਆਪਾਂ ਕੁੱਟਦੇ ਹਾਂ ਤਾਂ ਫਿਰ